ਹੁਣ ਜਿਹੜਾ ਲੇਟੈਸਟ ਇੱਕ ਬੜਾ ਮੰਦਾ ਕੰਮ ਕੀਤਾ ਹੈ ਜਿਹੜਾ ਨਾ ਕਾਂਗਰਸ ਨੇ ਕੀਤਾ ਨਾ ਅਕਾਲੀਆਂ ਨੇ ਕੀਤਾ ਜਿਹੜੀ ਰਾਜਸਥਾਨ ਕਨਾਲ ਹੈ ਰਾਜਸਥਾਨ ਰੌਲਾ ਪਾਉਂਦਾ ਹੈ ਕਿ ਉਹਨੂੰ ਪੱਕੀ ਕਰਕੇ ਦਿਓ ਅਸੀਂ ਕਹਿੰਦੇ ਅਸੀਂ ਕਿਉਂ ਪੱਕੀ ਕਰੀਏ ਸਾਡਾ ਪਾਣੀ ਹੈ ਅਸੀਂ ਤਾਂ ਪਾਣੀ ਨਹੀਂ ਜਾਣ ਦੇਣਾ ਪੱਕੀ ਕਿਉਂ ਕਰੀਏ ਤੇ ਜੇ ਪੱਕੀ ਕਰਨੀ ਹੈ ਤਾਂ ਰਾਜਸਥਾਨ ਕਰੇ ਆਪਣੇ ਖਰਚੇ ਤੇ ਉਹ ਵੀ ਤਾਂ ਜੇ ਪੰਜਾਬ ਐਗਰੀ ਕਰੇ ਇਹਨਾਂ ਨੇ ਪੰਜਾਬ ਦੇ ਬਜਟ 'ਚ ਪਾ ਦਿੱਤਾ ਸਰ 780 ਕਰੋੜ ਕਿਉਂ ਕਿਉਂ ਕਿਉਂਕਿ ਉੱਥੇ ਸਿਆਸਤ ਖੇਡਣੀ ਹੈ ਕੇਜਰੀਵਾਲ ਮੈਨੂੰ ਇੱਕ ਨਹੀਂ ਸਮਝ ਆਈ ਆਪਣੇ ਪਿੰਡਾਂ ਦੇ ਵਿੱਚ ਕਹਿੰਦੇ ਹੋਏ ਵੀ ਤੇਰੀਆਂ ਤਲੀਆਂ 'ਚੋਂ ਬਾਹਲੀ ਅੱਗ ਨਿਕਲਦੀ ਹੈ ਸੋ ਗੱਲ ਇਹ ਵੀ ਸਾਡੀਆਂ ਤਲੀਆਂ 'ਚੋਂ ਇੰਨੀ ਅੱਗ ਕਿਉਂ ਨਿਕਲਦੀ ਪਈ ਹੈ ਪਾਣੀ ਵੀ ਦੇ ਰਹੇ ਹਾਂ ਨਹਿਰ ਪੱਕੀ ਕਰਕੇ ਵੀ ਦੇ ਰਹੇ ਹਾਂ ਇੰਨੀ ਸਾਡੇ ਅੰਦਰ ਚਲੋ ਮੰਨ ਲਓ ਇੱਕ ਪਲ ਲਈ ਆਪਾਂ ਲੈ ਲਈਏ ਕਈ ਮੈਨੂੰ ਵੀ ਇੱਕ ਦਿਨ ਹੇਠਾਂ ਕਮੈਂਟ ਦੇ ਵਿੱਚ ਲਿਖਦੇ ਸੀ ਮਖੂ ਤੇਰੇ ਅੰਦਰ ਮਾਨਵਤਾ ਖਤਮ ਹੋ ਗਈ ਹੈ ਹੈ ਮਾਨਵਤਾਵਾਦੀ ਸੋਚ ਲੈ ਕੇ ਆ ਇਹ ਸੋਚ ਜਿਹੜੀ ਚੰਗੀ ਹੁੰਦੀ ਹੈ ਤੇ ਮਾਨਵਤਾਵਾਦੀ ਪੱਥਰ ਵੀ ਤਾਂ ਉੱਥੇ ਆ ਉਹ ਵੀ ਤਾਂ ਹੋਣਾ ਚਾਹੀਦਾ ਮਾਨਵਤਾਵਾਦੀ ਦੇ ਵਿੱਚ ਲੋਹਾ ਜਿੱਥੇ ਉਹ ਵੀ ਸਾਡੇ ਕੋਲ ਮਾਨਵਤਾ ਤੇ ਆ ਜਾਣਾ ਚਾਹੀਦਾ ਜੇ ਤੁਸੀਂ ਹਿੰਦੁਸਤਾਨ ਦੇ ਐਸੈਟਸ ਕਹਿੰਦੇ ਹੋ ਕਿ ਹਿੰਦੁਸਤਾਨ ਦੇ ਆ ਵੰਡ ਲਓ ਸਾਰੇ ਪਾਣੀ ਨਹੀਂ ਵੰਡਣਾ ਬਾਕੀ ਆਪੋ ਆਪਣੇ ਦੇਖੋ ਇੱਦਾਂ ਨਹੀਂ ਹੁੰਦਾ ਸੂਬਾ ਜਿਹੜਾ ਸੂਬਾ ਇੱਕ ਆਪਣੇ ਆਪ ਦੇ ਵਿੱਚ ਇੰਡੀਪੈਂਡੈਂਟ ਪੋਲੀਟੀਕਲ ਸਟੇਟ ਹੈ ਹਰ ਸੂਬਾ ਆਪਣਾ ਝੰਡਾ ਵੀ ਅਲੱਗ ਰੱਖ ਸਕਦਾ अच्छा नेशनल फ्लैग के अलावा अलग रख सकता है कोई कोई दिक्कत नहीं है यही तो सी ना साडा सी लिंग्विस्टिक एंड कल्चरल डिविजन्स करके स्टेट्स बनाई सी स्टेट्स नो एक अलग अख्तियार दिते कॉन्स्टिट्यूशन दे विच सेंटर नो अलग दिते फिर एक कंकरेंट लिस्ट बना ली जिहदे च दोने सी दोने रल के करांगे उहदे बाद इस कंट्री नो एक कंट्री नहीं कहिंदे जिवें पाकिस्तान है या नेपाल है असी यूनियन ऑफ इंडिया है यूनाइटेड स्टेट्स ऑफ अमेरिका वर्गा साडा सिस्टम पर उन्नी ज़्यादा सानू लिबर्टी नहीं है जिन्नी उत्थे स्टेट्स नू अपनी लिबर्टी है लॉस दे उत्ते सानू इनू होर वाइड करन दी बजाय तुसीं गवर्नमेंट ऑफ इंडिया दीआं स्कीम्स दे नाल इनू होर दायरा घटांदे जांदे हो उदाहरण दे तौर ते हैल्थ एजुकेशन स्टेट सबजैक्ट है पैसे मिलदे आ सानू डेवोल्यूशन मिलनी है सेंटर तों टैक्सां चों उह साडा हिस्सा है उह लॉ बनाता कि अज तुसीं ना ਤਾਂ ਦੇਵਾਂਗੇ ਹੈਲਥ ਲਈ ਟੀਵੀ ਰੈਡੀਕੇਸ਼ਨ ਲਈ ਹੈ ਪੈਸਾ ਅਸੀਂ ਤਾਂ ਦੇਵਾਂਗੇ ਸਕੂਲਾਂ ਦੇ ਵਿੱਚ ਤੁਸੀਂ ਬਿਲਡਿੰਗ ਬਣਾ ਲਓਗੇ ਜਾਂ ਅਸੀਂ ਤਾਂ ਦੇਵਾਂਗੇ ਤੁਸੀਂ ਇਹਦੇ 'ਚ ਉਹ ਕਰੋ ਅਤੇ ਤਾਂ ਦੇਵਾਂਗੇ ਕਿ 40% ਤੁਸੀਂ ਪਾਓ 60% ਫਿਰ ਅਸੀਂ ਦੇਵਾਂਗੇ ਇਹਦੇ ਨਾਲ ਕੀ ਹੈ ਰਾਈਡਰਸ ਲਾ ਲਏ ਗੰਡਾ ਮਾਰ ਲਈਆਂ ਸਾਡੀ ਜਿਹੜੀ ਆਜ਼ਾਦੀ ਸੀ ਉਹ ਖੋਲ੍ਹੀ ਸਾਡੀ ਇੰਡੀਪੈਂਡੈਂਸ ਖੋਲ੍ਹੀ ਫੈਸਲੇ ਸੈਂਟਰ ਕਰਨ ਲੱਗ ਗਈ ਕਿ ਤੁਸੀਂ ਕਿੱਥੇ ਪੈਸਾ ਖਰਚੋਗੇ ਅਤੇ ਕਿਵੇਂ ਖਰਚੋਗੇ ਇਹ ਜਿਹੜੀ ਸਿਚੁਏਸ਼ਨ ਹੈ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਵਿਦਰੋਹ ਇੱਕ ਦਿਨ ਹੋਊਗਾ ਸਾਡੇ ਖਾਨਾਬੰਦੀ ਹੋ ਜਾਊਗੀ ਜੇ ਇਹਨੂੰ ਕਰੈਕਟ ਨਹੀਂ ਕਰਾਂਗੇ ਪਲੱਸ ਸਟੇਟਸ ਨੂੰ ਵੀ ਕਰੈਕਟ ਕਰਨਾ ਪਊਗਾ ਸਟੇਟਸ ਨੂੰ ਜਿਹੜਾ ਥਰਡ ਟੀਅਰ ਹੈ ਸਾਡਾ ਡੈਮੋਕ੍ਰੇਸੀ ਦਾ ਪੰਚਾਇਤੀ ਰਾਜ ਅਤੇ ਲੋਕਲ ਬੋਡੀਜ਼ ਉਹਨੂੰ ਵੀ ਖੁਦ ਮੁਖਤਿਆਰੀ ਦੇਣੀ ਪੈਣੀ ਹੈ ਅਸੀਂ ਤਾਂ ਮਾਰ ਦਿੱਤਾ ਜਿੰਨਾ ਅਸੀਂ ਮੁਫਤ ਦੇਣ 'ਤੇ ਲੋਕਾਂ ਨੂੰ ਲਾਤਾ ਚਾਰਟ 'ਤੇ ਸਾਡੀ ਗਰੋਥ ਖਤਮ ਹੋ ਗਈ ਤੁਸੀਂ ਪੰਜਾਬ ਦੇ ਵਿੱਚ ਯਾਦ ਕਰਾਉਣਾ ਤੁਹਾਨੂੰ ਮੈਂ ਤਾਂ ਆਪਣਾ ਬਚਪਨ ਦੇਖਿਆ ਵਾਢੀ 'ਚ ਸਾਰਾ ਟੱਬਰ ਲੱਗ ਜਾਂਦਾ ਸੀ ਵਾਢੀ ਦੇ ਵਿੱਚ ਛੁੱਟੀਆਂ ਮਿਲਦੀਆਂ ਹੁੰਦੀਆਂ ਸੀ ਸਾਡੇ ਸਰਕਾਰੀ ਮਾਸਟਰ ਦੇ ਵਿੱਚ ਛੁੱਟੀਆਂ ਲੈਂਦੇ ਸੀ ਛੁੱਟੀਆਂ ਲੈ ਕੇ ਜਾਣਾ ਵਾਢੀ ਕਰਕੇ ਦਾਣੇ ਇਕੱਠੇ ਕਰ ਲੈਣੇ ਪੀਪੇ ਲੈਣੇ ਵੀ ਏਕੜ ਦੇ ਕਿੱਲੇ ਦੇ ਕਿੰਨੇ ਪੀਪੇ ਲੈਣੇ ਸਾਲ ਭਰ ਦੇ ਦਾਣੇ ਇਕੱਠੇ ਹੋ ਜਾਂਦੇ ਸੀ ਹੁਣ ਜਿਹੜੇ ਲੈਂਡਲੈਸ ਹੈ ਪਿੰਡ 'ਚ ਉਹ ਕਦੇ ਦਿਹਾੜੀ ਜਾਂਦਾ ਦੇਖਿਆ ਵਾਢੀ 'ਤੇ ਦਾਣੇ ਮਿਲਣ ਲੱਗ ਗਏ ਫ੍ਰੀ ਦਾਣੇ ਇਹ ਫ੍ਰੀ ਦਾਣੇ ਨੇ ਲੋਕਾਂ ਨੂੰ ਜੰਗਾਲ ਦੇਣਾ ਫ੍ਰੀ ਕੁਛ ਨਹੀਂ ਚਾਹੀਦਾ ਅਫੋਰਡੇਬਲ ਸਭ ਕੁਛ ਚਾਹੀਦਾ ਓਕੇ ਤੁਸੀਂ 10 ਰੁਪਏ ਕਿਲੋ ਆਟਾ ਹਰੇਕ ਨੂੰ ਦਿਓ ਜਿਹੜਾ ਚੱਕ ਲਵੇ ਤੁਸੀਂ 50 ਰੁਪਏ ਦੀ ਪਰਚੀ ਲਾ ਕੇ ਇਲਾਜ ਕਰਾਓ 100 ਰੁਪਏ 'ਚ ਐਕਸਰੇ ਕਰਾਓ 200 ਰੁਪਏ ਸਕੈਨਿੰਗ ਹੋਵੇ ਲਓ ਤੁਸੀਂ ਮਸ਼ੀਨਾਂ ਲਿਆ ਕੇ ਰੱਖ ਦਿੰਦੇ ਹਸਪਤਾਲਾਂ 'ਚ ਉਹਨੂੰ ਚਲਾਉਣ ਲਈ ਤੁਹਾਡੇ ਕੋਲ ਬੰਦੇ ਨਹੀਂ ਹੁੰਦੇ ਉਹਦਾ ਫਾਇਦਾ ਕੀ ਹੈ ਤੁਸੀਂ ਇੰਨਾ ਚਾਰਜ ਕਰੋ ਕਿ ਰੀਜ਼ਨੇਬਲ ਇੱਕ ਬੰਦੇ ਦਾ ਇਲਾਜ ਹੋ ਰਿਹਾ ਕੈਂਸਰ ਦਾ ਉਹ 20-30 ਹਜ਼ਾਰ ਰੁਪਏ 'ਚ ਇਲਾਜ ਕਰਾ ਲਵੇ ਤੁਸੀਂ ਮੁਫਤ ਕਹਿ ਦਿੰਦੇ ਹੋ ਮੁਫਤ ਹੁੰਦਾ ਨਹੀਂ ਹੁਣ ਤੁਸੀਂ ਮੇਰੇ ਨਾਲ ਸਿਵਲ ਹਸਪਤਾਲ ਚੱਲੋ ਮੁਫਤ ਦਵਾਈਆਂ ਦਾ ਸਟੋਰ ਹੈ ਦਵਾਈ ਹੈ ਨਹੀਂ ਇੱਥੋਂ ਤੱਕ ਕਿ ਲਿਸਟ ਨਹੀਂ ਲਾਉਂਦੇ ਕਿ ਦਵਾਈ ਆਉਂਦੀ ਕਿਹੜੀ ਹੈ ਲੁਧਿਆਣੇ ਦੀ ਗੱਲ ਕਰ ਰਹੇ ਹੋ ਲੁਧਿਆਣੇ ਦੀ ਕੀ ਪੂਰੇ ਪੰਜਾਬ ਦੀ ਗੱਲ ਕਰ ਰਹੇ ਹਾਂ ਇਸ ਸਰਕਾਰ ਦੀ ਗੱਲ ਕਰ ਰਹੇ ਹਾਂ ਜਿਹੜੀ ਦਵਾਈ ਆਉਂਦੀ ਹੈ ਉਹਦੀ ਲਿਸਟ ਨਹੀਂ ਲਾਉਂਦੇ ਬਾਹਰ ਲਾਓ ਬੋਰਡ 'ਤੇ ਕਿਆ ਦਵਾਈਆਂ ਹਰ ਮਹੀਨੇ ਆਉਂਦੀਆਂ ਕਿਉਂ ਜਿਹੜੀਆਂ ਮਹਿੰਗੀਆਂ ਦਵਾਈਆਂ ਆਉਂਦੀਆਂ ਨਹੀਂ ਬਾਹਰੋਂ ਬਾਹਰ ਹੀ ਗਾਇਬ ਹੋ ਜਾਂਦੀਆਂ ਐਡੀ ਵੱਡੀ ਠੱਗੀ ਹੋ ਰਹੀ ਹੈ ਸਰ ਬਿਲਕੁਲ ਮੈਂ ਤਾਂ ਉੱਥੇ ਤੁਸੀਂ ਉੱਥੇ ਜਾ ਕੇ ਇੱਕ ਦਿਨ ਕਵਰ ਕਰਕੇ ਆਓ ਇੱਕ NGO ਬੈਠੀ ਹੈ ਸੰਸਥਾ ਉਹ ਦਵਾਈਆਂ ਵੱਧ ਦੇ ਰਹੀ ਹੈ ਹਾਂ ਉਹ ਦਵਾਈਆਂ ਵੰਡਦੇ ਆ ਉਹ ਦਵਾਈਆਂ ਵੱਧ ਦੇ ਰਹੇ ਨੇ ਨਾਓ ਇਹ ਸਿਚੁਏਸ਼ਨ ਜਿਹੜੀ ਸਿਆਸਤ ਨੂੰ ਬਿਲਕੁਲ ਬਾਹਰਲੇ ਪਾਸੇ ਆ ਮੈਂ ਵੀ ਇੱਕ ਦਿਨ ਗਿਆ ਨਾ ਮੈਨੂੰ ਕਹਿੰਦੇ ਉਹਨਾਂ ਨੂੰ ਬੈਠਣ ਲਈ ਕਾਊਂਟਰ ਨਹੀਂ ਦੇ ਰਹੇ ਬਰਾਂਡੇ 'ਚ ਬੈਠੇ ਆ ਮੇਰੇ ਕੋਲ ਬਰਾਂਡੇ 'ਚ ਬੈਠੇ ਆ ਉਹਨਾਂ ਨੂੰ ਇੱਕ ਕਮਰਾ ਹੀ ਦੇ ਦਿਓ ਉਹਨਾਂ ਨੂੰ ਆਪਣੇ ਸਟੋਰ ਦੇ ਨਾਲ ਬਿਠਾ ਦਿਓ ਸਟੋਰ 'ਚ
ਤੁਸੀਂ ਜਿਹੜਾ ਬੰਦਾ ਇਮਾਨਦਾਰੀ ਨਾਲ ਫ੍ਰੀ ਵੰਡ ਰਿਹਾ ਦਵਾਈਆਂ, ਤੁਸੀਂ ਉਹਨੂੰ ਡਿਸਟ੍ਰੀਬਿਊਸ਼ਨ ਹੀ ਦੇ ਦਿਓ ਦਵਾਈਆਂ ਦੀ। ਤੁਸੀਂ ਉਹਨੂੰ ਗਵਰਨਮੈਂਟ ਲੈਵਲ 'ਤੇ ਸਬਸਿਡਾਈਜ਼ ਰੇਟ 'ਤੇ ਹੋਰ ਦਵਾਈਆਂ ਲੈ ਦਿਓ ਜਿਹੜੀਆਂ ਲੋਕਾਂ ਨੂੰ ਦਿੰਦਾ। ਹੋ ਸਕਦਾ ਦੇਖੋ, ਮੈਂ ਲਕਸ਼ਮੀ ਕਾਂਤਾ ਚਾਵਲਾ ਜੀ ਨੂੰ ਵੀ ਕਿਹਾ ਸੀਗਾ ਕਿ ਤੁਸੀਂ ਜਿਹੜਾ ਡਰੱਗ ਸਟੋਰ ਖੁਲਾ ਲਓ, ਕਹਿੰਦਾ 10% ਬੀਅਰ ਸਸਤੇ ਰਹਿੰਦੇ ਆ। ਮੈਂ ਕਿਹਾ ਮੈਡਮ ਇਹਦੇ ਨਾਲ ਕੁਛ ਨਹੀਂ। ਜਿਹੜੀਆਂ ਐਨ ਜੀ ਓਜ਼ ਅਨਕਲੇਮਡ ਡੈਡ ਬੋਡੀਜ਼ ਨੂੰ ਚਲਾਉਂਦੀਆਂ, ਜਿਹੜੀਆਂ ਰੋਜ਼ ਉੱਥੇ ਰੋਟੀ ਦੁੱਧ ਪਹੁੰਚਾਉਂਦੀਆਂ, ਜਿਹੜੀਆਂ ਪੋਸਟ ਮਾਰਟਮ ਦਾ ਖਰਚਾ ਤੱਕ ਲੋਕਾਂ ਨੂੰ ਦਿੰਦੀਆਂ, ਜਿਹੜਾ ਕੋਈ ਗਰੀਬ ਆਦਮੀ ਕੋਲ ਦੇਣ ਲਈ ਹੈ ਨਹੀਂ ਗਾ, ਉਹ ਸੰਸਥਾ ਨੂੰ ਜੋੜ ਕੇ ਜੈਨਰਿਕ ਮੈਡੀਸਨਸ ਦੇ ਕੇ ਉਹਨਾਂ ਦੇ ਸਟੋਰ ਖੁਲਾਓ, ਸਰਕਾਰ ਦੀ ਮਦਦ ਉਹਨਾਂ ਨੂੰ ਦਿਓ, ਉਹ ਚਲਾਉਣਗੇ ਐਨ ਜੀ ਓਜ਼ ਜਿਨ੍ਹਾਂ ਦਾ ਪ੍ਰਵਰਤੀ ਓ ਇਹੀ ਹੈ ਕਿ ਮੈਂ ਲੋਕਾਂ ਦੀ ਸੇਵਾ ਕਰਨੀ ਹੈ। ਉੱਥੇ ਮੈਂ ਦੇਖਿਆ ਸਿਵਲ ਹੋਸਪਿਟਲ 'ਚ ਬੱਚੀ ਯੰਗ ਉਹ ਟਾਈਮ ਕੱਢ ਕੇ ਆਉਂਦੀ ਹੈ, 2 ਘੰਟੇ ਲਾਉਂਦੀ ਹੈ। ਬਜ਼ੁਰਗ ਕਈ, ਇੱਕ ਬੰਦਾ ਕਹਿੰਦਾ ਸਾਡੀ ਸੰਸਥਾ ਦਾ ਪ੍ਰਧਾਨ ਨਹੀਂ ਹੈ ਜੀ, ਮੈਂ ਸਿਰਫ ਇਹਨੂੰ ਚਲਾਉਣਾ, ਮੈਂ ਪ੍ਰਧਾਨ ਨਹੀਂ ਹਾਂ, ਕੋਈ ਕ੍ਰੈਡਿਟ ਨਹੀਂ ਲੈਣਾ ਚਾਹੁੰਦਾ। ਸੋ ਇਸ ਇਹ ਜੇ ਰਾਜਨੀਤੀ 'ਚ ਆਊਗਾ ਤਾਂ ਰਾਜਨੀਤੀ ਸੁਧਰੂਗੀ। ਜੇ ਤੁਸੀਂ ਰਾਜਨੀਤੀ 'ਚ ਇਹ ਕਹੋਗੇ ਕਿ ਜੀ ਬਾਕੀ ਚੋਰ, ਮੈਂ ਇਮਾਨਦਾਰ, ਤੁਸੀਂ ਆਹੀ ਗੱਲਾਂ ਕਰੋਗੇ, ਕਾਰ 'ਚ ਕਿਉਂ ਚੜ੍ਹਿਆ, ਫਲਾਨੇ 'ਚ ਕਿਉਂ ਚੜ੍ਹਿਆ, ਚੜ੍ਹਨਾ ਗਵਰਨਮੈਂਟ ਵਹੀਕਲ ਮਿਲੂਗਾ ਹਰੇਕ ਨੂੰ, ਇਹਦੇ 'ਚ ਕੀ ਮਾੜੀ ਚੀਜ਼ ਹੈ।